ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ WES ਰਿਕੁਐਸਟ ਫਾਰਮ PTU ਡਿਗਰੀ ਅਟੈਸਟੇਸ਼ਨ ਬਾਰੇ। PTU ਨੇ ਆਪਣਾ ਪੋਰਟਲ ਥੋੜ੍ਹਾ ਜਿਹਾ ਚੇਂਜ ਕੀਤਾ ਹੋਇਆ ਹੈ। ਹੁਣ ਤੁਸੀਂ ਇੱਕੋ ਪੋਰਟਲ ਦੇ ਵਿੱਚ ਜਾ ਕੇ ਆਪਣੀਆਂ ਸਾਰੀਆਂ ਡਿਗਰੀਜ਼, ਚਾਹੇ ਤੁਹਾਡੀ ਉਹ ਮਾਸਟਰ ਡਿਗਰੀ ਹੋਵੇ, ਚਾਹੇ ਉਹ BTech ਡਿਗਰੀ ਹੋਵੇ ਜਾਂ ਬੈਚਲਰ ਡਿਗਰੀ ਹੋਵੇ ਆਰਟਸ ਦੀ, ਤੁਸੀਂ ਇੱਕੋ ਪੋਰਟਲ ਦੇ ਅੰਦਰ ਹੀ ਜਾ ਕੇ ਆਪਣੀਆਂ ਸਾਰੀਆਂ ਡਿਗਰੀ ਨੂੰ ਰਿਕੁਐਸਟ ਕਰ ਸਕਦੇ ਹੋ ਕਿ ਤੁਹਾਡੇ ਸਾਰੇ ਟਰਾਂਸਕ੍ਰਿਪਟਸ, DMCs ਅਤੇ ਡਿਗਰੀਜ਼ ਨੂੰ ਅਟੈਸਟ ਕਰਕੇ WES ਦੇ ਕੋਲ ਭੇਜ ਦਿੱਤਾ ਜਾਵੇ। ਪਹਿਲਾਂ ਅਜਿਹਾ ਨਹੀਂ ਸੀ। ਪਹਿਲਾਂ ਤੁਹਾਨੂੰ PTU ਦੇ ਸਪੋਰਟ ਪੋਰਟਲ ਦੇ ਉੱਪਰ ਹਰ ਇੱਕ ਡਿਗਰੀ ਲਈ ਇੱਕ ਵੱਖਰਾ ਅਕਾਊਂਟ ਬਣਾਉਣਾ ਪੈਂਦਾ ਸੀ, ਜਿਹੜਾ ਕਿ ਬਹੁਤ ਇੱਕ ਮੁਸ਼ਕਿਲ ਸੀ, ਕਿਉਂਕਿ ਹਰ ਬੱਚੇ ਕੋਲ ਇੱਕ ਜਾਂ ਦੋ ਡਿਗਰੀਜ਼ ਹੁੰਦੀਆਂ ਸੀ ਅਤੇ ਉਸਨੂੰ ਇੱਕ ਤੋਂ ਵੱਧ ਅਕਾਊਂਟ ਕ੍ਰੀਏਟ ਕਰਨੇ ਪੈਂਦੇ ਸੀ। ਪਰ ਹੁਣ ਉਹ ਪ੍ਰੋਬਲਮ ਸੋਲਵ ਹੋ ਗਈ ਹੈ। ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਕਿ ਤੁਸੀਂ ਕਿਵੇਂ ਸਟੈਪ ਬਾਏ ਸਟੈਪ ਉਹ ਪੋਰਟਲ ਦੇ ਉੱਪਰ ਅਕਾਊਂਟ ਬਣਾ ਸਕਦੇ ਹੋ ਅਤੇ WES ਐਜੂਕੇਸ਼ਨ ਅਸੈਸਮੈਂਟ ਵਾਸਤੇ ਅਪਲਾਈ ਕਰ ਸਕਦੇ ਹੋ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਇਹ ਦੇਖ ਲਓ ਕਿ WES ਵਾਸਤੇ ਤੁਹਾਨੂੰ ਕਿਹੜੇ ਡਾਕੂਮੈਂਟਸ ਦੀ ਰਿਕੁਆਇਰਮੈਂਟ ਹੈ। ਇਸ ਲਈ ਤੁਸੀਂ ਇਸ ਲਿੰਕ ਦੇ ਉੱਪਰ ਜਾ ਕੇ ਤੁਸੀਂ ਕਿਹੜੀ ਕੁਆਲੀਫਿਕੇਸ਼ਨ, ਕਿਸ ਕੰਟਰੀ ਤੋਂ ਬਿਲੋਂਗ ਕਰਦੇ ਹੋ, ਕੰਟਰੀ ਆਫ ਐਜੂਕੇਸ਼ਨ ਸਿਲੈਕਟ ਕਰੋ। ਜਿਵੇਂ ਕਿ ਮੈਂ ਇੰਡੀਆ ਸਿਲੈਕਟ ਕਰ ਰਿਹਾ ਹਾਂ। ਇੱਥੇ ਥੱਲੇ ਟਾਈਪ ਆਫ ਐਜੂਕੇਸ਼ਨ ਸਿਲੈਕਟ ਕਰੋ, ਜਿਵੇਂ ਕਿ ਮੈਂ ਯੂਨੀਵਰਸਿਟੀ ਐਜੂਕੇਸ਼ਨ ਸਿਲੈਕਟ ਕਰ ਰਿਹਾ ਹਾਂ। ਥੱਲੇ ਵਿਚ ਆਫ ਦੀਸ ਅਪਲਾਈਜ਼, ਤੁਸੀਂ ਇੱਥੇ ਸਿਲੈਕਟ ਕਰੋ ਬੈਚਲਰ ਡਿਗਰੀ ਜਾਂ ਮਾਸਟਰ ਡਿਗਰੀ ਜਾਂ ਕੋਈ ਪ੍ਰੋਫੈਸ਼ਨਲ ਕੋਰਸ ਜਿਸ ਨੂੰ ਤੁਸੀਂ WES ਤੋਂ ਅਸੈਸ ਕਰਵਾਉਣਾ ਚਾਹੁੰਦੇ ਹੋ। ਵਿਊ ਰਿਕੁਆਇਰਮੈਂਟਸ, ਥੱਲੇ ਤੁਹਾਨੂੰ ਪੂਰੀ ਰਿਕੁਆਇਰਮੈਂਟਸ ਦੀ ਡਿਟੇਲ ਦੇ ਦਿੱਤੀ ਜਾਵੇਗੀ। ਵਾਟ ਟੂ ਡੂ, ਵੇਅਰ ਟੂ ਡੂ। ਸਭ ਤੋਂ ਪਹਿਲਾ ਕੰਮ ਕਿ ਤੁਸੀਂ ਇੱਥੋਂ WES ਰਿਕੁਐਸਟ ਫਾਰਮ ਜੋ ਹੈ ਉਹ ਡਾਊਨਲੋਡ ਕਰਨਾ ਹੈ। ਉਹ ਹੈ ਐਕੈਡੈਮਿਕ ਰਿਕਾਰਡ ਰਿਕੁਐਸਟ ਫਾਰਮ। ਇਸ 'ਤੇ ਕਲਿੱਕ ਕਰੋ। ਤੁਹਾਨੂੰ ਇੱਥੇ ਇੱਕ ਫਾਰਮ ਦਿਖਾਈ ਦੇ ਦੇਵੇਗਾ। ਇਸ ਫਾਰਮ ਦਾ ਉੱਪਰ ਵਾਲਾ ਹਿੱਸਾ, ਜਾਣੀ ਕਿ ਪਾਰਟ A, ਤੁਸੀਂ ਫਿਲ ਕਰਨਾ ਹੈ। ਫਿਲ ਕਰਨ ਤੋਂ ਬਾਅਦ ਥੱਲੇ ਸਿਗਨੇਚਰ ਕਰਨੇ ਹਨ, ਡੇਟ ਪਾਉਣੀ ਹੈ ਅਤੇ ਇਸ ਨੂੰ ਆਪਣੇ ਜਿਸ ਕਾਲਜ ਵਿੱਚੋਂ ਤੁਸੀਂ ਆਪਣੀ ਐਜੂਕੇਸ਼ਨ ਲਈ ਹੈ ਉਸ ਕਾਲਜ ਦੇ ਕੋਲ ਲੈ ਕੇ ਜਾਣਾ ਹੈ ਅਤੇ ਉਹਨਾਂ ਨੂੰ ਇਹ ਕਹਿਣਾ ਹੈ ਕਿ ਇਸ ਨੂੰ ਅਟੈਸਟ ਕਰ ਦਿਓ। ਉਹ ਇੱਕ ਸਟੈਂਪ 'ਤੇ ਸਾਈਨ ਇਸ ਉੱਤੇ ਕਰ ਦੇਣਗੇ ਅਤੇ ਤੁਹਾਨੂੰ ਵਾਪਸ ਕਰ ਦੇਣਗੇ। ਤੁਸੀਂ ਫਿਰ ਇਹ ਫਾਰਮ ਜੋ ਹੈ ਇਹ PTU ਦੇ ਪੋਰਟਲ ਦੇ ਉੱਪਰ ਅਪਲੋਡ ਕਰਨਾ ਹੈ। ਕਈ ਬੱਚੇ ਮੈਨੂੰ ਇਹ ਵੀ ਪੁੱਛਦੇ ਹਨ ਕਿ ਇੰਸਟੀਟਿਊਟ ਦੇ ਨਾਮ ਦੇ ਉੱਪਰ ਤੁਸੀਂ ਕਿਸ ਦਾ ਨਾਮ ਲਿਖਣਾ ਹੈ, ਕਾਲਜ ਦਾ ਲਿਖਣਾ ਹੈ ਜਾਂ PTU ਦਾ। ਇੱਥੇ PTU ਦਾ ਨਾਮ ਹੀ ਆਏਗਾ, ਕਿਉਂਕਿ PTU ਦੇ ਅੰਡਰ ਹੀ ਸਾਰੇ ਕਾਲਜ ਆਉਂਦੇ ਹਨ। ਓਕੇ, ਇਸ ਫਾਰਮ ਨੂੰ ਭਰਨ ਤੋਂ ਬਾਅਦ ਤੁਸੀਂ ਆਪਣੇ ਕਾਲਜ ਦੇ ਵਿੱਚ ਲੈ ਜਾਣਾ। ਅਗਰ ਤੁਹਾਡਾ ਕਾਲਜ ਜਾਂ ਇੰਸਟੀਟਿਊਟ ਬੰਦ ਹੋ ਚੁੱਕਿਆ ਹੈ ਤਾਂ ਉਸ ਦਾ ਇੱਕ ਲੈਟਰ ਲਿਖ ਕੇ ਤੁਸੀਂ ਆਪਣੀ ਯੂਨੀਵਰਸਿਟੀ ਨੂੰ ਸਬਮਿਟ ਕਰਵਾਉਣਾ ਹੈ। ਪਾਰਟ B ਦੇ ਵਿੱਚ ਤੁਸੀਂ ਕੁਝ ਨਹੀਂ ਕਰਨਾ। ਪਾਰਟ B ਜੋ ਹੈ ਇਹ ਸਾਰਾ ਜੋ ਵਰਕ ਹੈ ਇਹ ਯੂਨੀਵਰਸਿਟੀ ਕਰੇਗੀ ਅਤੇ ਭਰ ਕੇ WES ਨੂੰ ਦੁਬਾਰਾ ਭੇਜੇਗੀ। ਇੱਥੇ WES ਦਾ ਨੰਬਰ ਤੁਸੀਂ ਜ਼ਰੂਰ ਲਿਖਣਾ ਹੈ, ਜਿਹੜਾ ਵੀ ਤੁਹਾਡਾ ਰੈਫਰੈਂਸ ਨੰਬਰ ਹੈ ਜੋ ਤੁਹਾਡੇ ਅਕਾਊਂਟ ਦੇ ਵਿੱਚ ਜਨਰੇਟ ਹੋਇਆ ਹੋਵੇਗਾ। ਓਕੇ, ਚਲੋ ਹੁਣ ਅੱਗੇ ਚੱਲਦੇ ਹਾਂ। ਫਾਰਮ ਅਟੈਸਟ ਕਰਵਾਉਣ ਤੋਂ ਬਾਅਦ ਵਾਰੀ ਆਉਂਦੀ ਹੈ ਕਿ ਇਸ ਫਾਰਮ ਦਾ ਤੁਸੀਂ ਕਰਨਾ ਕੀ ਹੈ। ਇਸ ਫਾਰਮ ਨੂੰ ਤੁਸੀਂ PTU ਦੇ ਸਟੂਡੈਂਟ ਸਪੋਰਟ ਸੈਂਟਰ ਦੇ ਉੱਪਰ ਇਸ URL ਦੇ ਉੱਪਰ ਅਪਲੋਡ ਕਰਨਾ ਹੈ। ਅਪਲੋਡ ਕਿਸ ਤਰ੍ਹਾਂ ਕਰਨਾ ਹੈ ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਸ ਦੀਆਂ ਇੰਸਟਰਕਸ਼ਨਸ ਪੜ੍ਹ ਲੈਣੀਆਂ ਨੇ ਕਿ ਤੁਸੀਂ ਕਿਸ ਲਈ ਅਪਲਾਈ ਕਰ ਰਹੇ ਹੋ। ਅਸੀਂ ਅਪਲਾਈ ਕਰ ਰਹੇ ਹਾਂ WES ਵਾਸਤੇ। ਓਕੇ, ਤੁਸੀਂ ਇਸ ਦੇ ਉੱਪਰ ਕਲਿੱਕ ਕਰੋਗੇ, ਕਲਿੱਕ ਹੇਅਰ, ਅਤੇ ਨੀਚੇ ਤੁਹਾਨੂੰ ਕੀ ਚਾਹੀਦਾ ਹੈ ਉਸ ਚੀਜ਼ ਲਈ ਨੀਚੇ ਇੱਕ ਐਕਸਪੈਂਡ ਹੋ ਜਾਏਗਾ ਇੱਕ ਫੀਲਡ, ਜਿਸ ਦੇ ਵਿੱਚ ਰਿਕੁਆਇਰਡ ਡਾਕੂਮੈਂਟਸ ਲਿਖੇ ਹੋਣਗੇ, ਡਾਕੂਮੈਂਟ ਦੀ ਫੀਸ ਲਿਖੀ ਹੋਏਗੀ ਅਤੇ ਪੋਸਟਲ ਚਾਰਜਸ ਲਿਖੇ ਹੋਣਗੇ। ਡਾਕੂਮੈਂਟ ਡਿਲੀਵਰੀ ਟਾਈਮ ਵੀ ਲਿਖਿਆ ਹੋਏਗਾ, ਜਿਵੇਂ ਇੱਥੇ 15 ਦਿਨ ਲਿਖਿਆ ਹੋਇਆ ਹੈ। ਸਾਨੂੰ ਚਾਹੀਦਾ ਕੀ ਹੈ, ਉੱਥੇ ਅਸੀਂ ਕੀ ਸਿਲੈਕਟ ਕਰਨਾ ਹੈ
ਉਹ ਸਾਨੂੰ ਸਾਫ਼-ਸਾਫ਼ ਇੱਥੇ ਦੱਸਿਆ ਹੋਏਗਾ ਇਸ ਦੇ ਵਿੱਚ ਕਿ ਤੁਹਾਨੂੰ ਕੀ ਚਾਹੀਦਾ ਹੈ। ਮੈਂ ਸ਼ੋਰਟ ਦੇ ਵਿੱਚ ਤੁਹਾਨੂੰ ਇਹ ਦੱਸ ਦਿੰਦਾ ਹਾਂ ਕਿ ਮੋਸਟਲੀ ਜੋ WES ਹੈ ਉਹ ਟਰਾਂਸਕ੍ਰਿਪਟਸ, ਅਟੈਸਟੇਸ਼ਨ ਆਫ ਆਲ DMCs ਡਿਗਰੀਜ਼ ਵਿਦ ਐਕੈਡੈਮਿਕ ਰਿਕੁਐਸਟ ਫਾਰਮ ਇਸ ਦੀ ਮੰਗ ਕਰਦੀ ਹੈ। ਤੁਸੀਂ ਇਹ ਕਲੀਅਰ ਕਰ ਲਓ ਕਿ ਤੁਸੀਂ ਵਾਕਈ ਤੁਹਾਡੇ ਤੋਂ ਇਹ ਸਾਰੇ ਡਾਕੂਮੈਂਟ ਮੰਗੇ ਗਏ ਹਨ ਜਾਂ ਨੀਚੋਂ ਕੁਝ ਹੋਰ ਵੀ ਮੰਗਿਆ ਗਿਆ ਹੈ। ਮੇਰੇ ਹਿਸਾਬ ਦੇ ਨਾਲ ਜੋ ਮੈਨੂੰ ਲੱਗਦਾ ਹੈ ਕਿ ਇਹ ਵਾਲਾ ਪੁਆਇੰਟ ਸਭ ਕੁਝ ਕਵਰ ਕਰਦਾ ਹੈ, ਸੋ ਤੁਸੀਂ ਇਹੀ ਸਿਲੈਕਟ ਕਰਨ ਉੱਥੇ ਕਰੋਗੇ। ਸਭ ਤੋਂ ਪਹਿਲਾਂ ਅਗਰ ਤੁਹਾਡਾ ਅਕਾਊਂਟ ਹੈ ਤੇ ਠੀਕ ਹੈ, ਨਹੀਂ ਤਾਂ ਤੁਸੀਂ ਇੱਥੇ ਸਾਈਨ ਅਪ ਕਰ ਸਕਦੇ ਹੋ। ਸਾਈਨ ਅਪ ਜਦੋਂ ਕਰੋਗੇ ਇੱਥੇ ਤੁਸੀਂ ਆਪਣਾ ਨਾਮ, ਇੱਥੇ ਤੁਹਾਡੀ ਈਮੇਲ ID, ਇੱਥੇ ਤੁਹਾਡਾ ਮੋਬਾਈਲ ਨੰਬਰ ਪਾ ਕੇ ਰਜਿਸਟਰ ਕਰੋਗੇ ਤੇ ਇਹ ਰਜਿਸਟਰ ਹੋ ਜਾਏਗਾ। ਰਜਿਸਟਰ ਹੋਣ ਤੋਂ ਬਾਅਦ ਇੱਥੇ ਤੁਹਾਡਾ ਮੋਬਾਈਲ ਨੰਬਰ, ਜਿਹੜੀ ਤੁਸੀਂ ਈਮੇਲ ਪਾਈ ਹੋਏਗੀ ਉਸ ਈਮੇਲ ਦੇ ਉੱਪਰ ਤੁਹਾਡਾ ਪਾਸਵਰਡ ਆ ਜਾਏਗਾ। ਜਿਵੇਂ ਮੇਰਾ ਇਹ ਪਾਸਵਰਡ ਆ ਗਿਆ ਹੈ, ਮੈਂ ਇੱਥੇ ਲੌਗਇਨ ਕਰਦਾ ਹਾਂ। ਲੌਗਇਨ ਕਰਨ ਤੋਂ ਬਾਅਦ ਤੁਸੀਂ ਅੱਗੇ ਕੀ ਕਰਨਾ ਹੈ? ਸਭ ਤੋਂ ਪਹਿਲਾਂ ਤੁਸੀਂ ਇਸ ਪਲੱਸ ਦੇ ਬਟਨ ਤੇ ਕਲਿੱਕ ਕਰਨਾ ਹੈ ਜੋ ਕਿ ਤੁਹਾਨੂੰ ਸਟਰੀਮ ਅਤੇ ਕੋਰਸ ਐਡ ਕਰਨ ਦਾ ਮੌਕਾ ਦੇਵੇਗਾ। ਸਭ ਤੋਂ ਪਹਿਲਾਂ ਤੁਸੀਂ ਇਸ ਤੇ ਕਲਿੱਕ ਕਰਕੇ ਆਪਣੀ ਜੋ ਵੀ ਇਨਫੋਰਮੇਸ਼ਨ ਹੈ ਉਸ ਨੂੰ ਫਿਲ ਕਰ ਦਿਓ। ਤੁਹਾਡੀ ਡਿਗਰੀ ਕੀ ਹੈ, ਰੈਗੂਲਰ ਮੋਡ ਦੇ ਵਿੱਚ ਸੀ ਜਾਂ ਡਿਸਟੈਂਸ ਦੇ ਵਿੱਚ ਸੀ, ਕਿ ਤੁਸੀਂ ਕਿਸ ਇੰਸਟੀਚਿਊਟ ਤੋਂ ਕੀਤੀ। ਇੱਥੇ ਤੁਸੀਂ ਆਪਣਾ ਸਿਲੈਕਟ ਕਰ ਦਿਓ ਕਿਹੜਾ ਕੋਰਸ ਤੁਸੀਂ ਕੀਤਾ, ਡਿਪਲੋਮਾ, ਬੈਚਲਰ ਡਿਗਰੀ, ਕਿਸ ਬ੍ਰਾਂਚ ਦੇ ਵਿੱਚ ਤੁਸੀਂ ਕੀਤੀ, ਕੰਪਿਊਟਰ ਦੇ ਵਿੱਚ ਕੀਤੀ, ਕਿਸ ਦੇ ਵਿੱਚ ਕੀਤੀ, ਉਹ ਇੱਥੇ ਆ ਜਾਵੇਗਾ। ਓਕੇ, ਥੋੜਾ ਟਾਈਮ ਲੱਗਦਾ ਹੈ ਇਸ ਨੂੰ ਲੋਡ ਹੋਣ ਲਈ। ਇੱਥੋਂ ਤੁਸੀਂ ਆਪਣਾ ਸਿਲੈਕਟ ਕਰ ਦਿਓ। ਜਿਵੇਂ ਮੈਂ ਸਿਲੈਕਟ ਕਰਨ ਜਾ ਰਿਹਾ BTech ਇਨ ਕੰਪਿਊਟਰ ਸਾਇੰਸ। ਅਗਰ ਤੁਸੀਂ ਡਿਪਲੋਮਾ ਦੇ ਵਿੱਚ ਹੋ ਤਾਂ ਲਿਟਰਲ ਐਂਟਰੀ ਸਿਲੈਕਟ ਕਰਨਾ ਹੈ। ਅਗਰ ਤੁਸੀਂ 4 ਸਾਲ ਦੀ ਡਿਗਰੀ ਕੀਤੀ ਹੋਈ ਹੈ ਤਾਂ ਤੁਸੀਂ ਨੋਰਮਲ ਸਿਲੈਕਟ ਕਰਨਾ ਹੈ, ਕੰਪਿਊਟਰ ਇੰਜੀਨੀਅਰਿੰਗ। ਮੈਂ ਸਿਲੈਕਟ ਕੀਤਾ ਕੰਪਿਊਟਰ ਸਾਇੰਸ ਐਂਡ ਇੰਜੀਨੀਅਰਿੰਗ, ਜੋ ਕਿ ਮੇਰੀ ਬ੍ਰਾਂਚ ਸੀ। ਇੱਥੇ ਤੁਸੀਂ ਆਪਣਾ ਰੋਲ ਨੰਬਰ ਐਡ ਕਰਨਾ ਹੈ, ਇੱਥੇ ਤੁਸੀਂ ਆਪਣੀ ਈਮੇਲ ਪਾਣੀ ਹੈ, ਇੱਥੇ ਤੁਸੀਂ ਆਪਣਾ ਬੈਚ ਸਿਲੈਕਟ ਕਰਨਾ ਹੈ ਕਿ ਤੁਸੀਂ ਕਿਸ ਬੈਚ ਦੇ ਵਿੱਚ ਤੁਸੀਂ ਆਪਣੀ ਡਿਗਰੀ ਕੰਪਲੀਟ ਕੀਤੀ ਹੈ। ਜਿਵੇਂ ਮੈਂ 2006, ਕੰਪਲੀਸ਼ਨ ਈਅਰ ਮੇਰਾ 2010 ਸੀ। ਤੇ ਇੱਥੋਂ ਤੁਸੀਂ ਐਡ ਪ੍ਰੋਫਾਈਲ ਕਰ ਦੇਣੀ ਹੈ। ਆਪਣੀ ਇਨਫੋਰਮੇਸ਼ਨ ਐਡ ਕਰਨ ਤੋਂ ਬਾਅਦ ਤੁਸੀਂ ਇਸ ਪ੍ਰੋਫਾਈਲ ਨੂੰ ਐਡਿਟ ਵੀ ਕਰ ਸਕਦੇ ਹੋ, ਪੋਸਟ ਆ ਨਿਊ ਟਿਕਟ ਵੀ ਕਰ ਸਕਦੇ ਹੋ। ਅਗਰ ਤੁਹਾਡੀ ਕੋਈ ਹੋਰ ਕੁਆਲੀਫਿਕੇਸ਼ਨ ਜਿਵੇਂ ਮਾਸਟਰ, MTech ਹੈ ਤਾਂ ਉਹ ਵੀ ਇੱਥੇ ਤੁਸੀਂ ਐਡ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਪੋਸਟ ਆ ਨਿਊ ਟਿਕਟ ਕਰੋ। ਪੋਸਟ ਆ ਨਿਊ ਟਿਕਟ ਕਰਨ ਤੋਂ ਬਾਅਦ ਤੁਸੀਂ ਆਪਣੀ ਜੋ ਵੀ ਸਟਰੀਮ ਐਡ ਕੀਤੀ ਹੋਈ ਹੈ ਉਸ ਨੂੰ ਸਿਲੈਕਟ ਕਰੋ। ਉਸ ਤੋਂ ਬਾਅਦ ਤੁਸੀਂ ਅਪਲਾਈਂਗ ਫੋਰ WES ਐਂਡ ਅਦਰ ਫੋਰਨ ਏਜੰਸੀਜ਼ ਵਾਸਤੇ ਅਪਲਾਈ ਕਰ ਰਹੇ ਹੋ, ਇਹ ਸਿਲੈਕਟ ਕਰੋ। ਡਾਕੂਮੈਂਟ ਰਿਕੁਆਇਰਡਸ, ਤੁਹਾਨੂੰ ਕਿਹੜੇ ਡਾਕੂਮੈਂਟਸ ਰਿਕੁਆਇਰਡ ਸਨ ਇਹ ਤੁਹਾਨੂੰ WES ਦੀ ਸਾਈਟ ਤੋਂ ਪਤਾ ਲੱਗੇਗਾ। ਮੋਸਟਲੀ ਟਰਾਂਸਕ੍ਰਿਪਟਸ ਐਂਡ ਅਟੈਸਟੇਸ਼ਨ ਆਫ DMC ਐਂਡ ਡਿਗਰੀਜ਼ ਵਿਦ ਐਕੈਡੈਮਿਕ ਰਿਕੁਐਸਟ ਫਾਰਮ ਇਹ ਹੁੰਦੇ ਹਨ। ਤੁਸੀਂ ਫਿਰ ਵੀ ਇੱਕ ਵਾਰ ਕ੍ਰੋਸ ਵੈਰੀਫਾਈ ਕਰ ਲਓ ਕਿ ਤੁਹਾਨੂੰ ਰਿਕੁਆਇਰਮੈਂਟ ਹੈ। ਇੱਥੇ ਤੁਸੀਂ ਆਪਣਾ WES ਦਾ ਰੈਫਰੈਂਸ ਨੰਬਰ ਪਾਉਣਾ ਹੈ। ਇਸ ਤੋਂ ਬਾਅਦ ਇੱਥੇ ਤੁਸੀਂ ਕੁਐਰੀ ਦੀ ਡਿਟੇਲ ਪਾਣੀ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਨੈਕਸਟ ਕਰੋਗੇ ਤੇ ਫਿਰ ਤੁਹਾਨੂੰ ਅੱਗੇ WES ਦਾ ਐਡਰੈਸ ਪੁੱਛੇਗਾ ਕਿ ਤੁਸੀਂ ਇਸ ਨੂੰ ਕਿਸ ਐਡਰੈਸ ਦੇ ਉੱਪਰ ਸੈਂਡ ਕਰਨਾ ਹੈ, ਤੇ ਉਸ ਤੋਂ ਬਾਅਦ ਤੁਹਾਡੇ ਪੇਮੈਂਟ ਮੈਥਡ ਆ ਜਾਣਗੇ। ਉੱਥੋਂ ਤੁਸੀਂ ਪੇ ਕਰ ਦਿਓ ਤੇ ਤੁਹਾਡਾ ਇਹ ਜਿਹੜਾ WES ਦੀ ਰਿਕੁਐਸਟ ਜਿਹੜੀ ਉਹ PTU ਵਾਸਤੇ ਜਨਰੇਟ ਹੋ ਜਾਵੇਗੀ। ਥੈਂਕ ਯੂ ਦੋਸਤੋ, ਦੇਖਣ ਲਈ ਬਹੁਤ ਬਹੁਤ ਧੰਨਵਾਦ। ਆਪਣੇ ਵਰਗੇ ਯਾਰਾਂ ਦੋਸਤਾਂ ਨਾਲ ਇਹ ਸ਼ੇਅਰ ਕਰੋ
ਅਤੇ ਇਸ ਨੂੰ ਲਾਈਕ ਕਰੋ ਤਾਂ ਕਿ ਮੈਂ ਤੁਹਾਨੂੰ ਇਸੇ ਤਰ੍ਹਾਂ ਹੀ ਸਪੋਰਟ ਕਰਦਾ ਰਹਾਂ। ਆਪਣੇ ਕਮੈਂਟ ਤੇ ਲਾਈਕ ਕਰਕੇ ਇਹ ਜ਼ਰੂਰ ਦੱਸਣਾ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਜੀ ਲੱਗੀ। ਅਗਰ ਤੁਹਾਨੂੰ ਫਿਰ ਵੀ ਕੋਈ ਹੋਰ ਡਾਊਟ ਹੋਵੇ, ਤੁਸੀਂ ਮੈਨੂੰ ਮੇਰੇ ਕੰਟੈਕਟ ਨੰਬਰ ਦੇ ਉੱਪਰ ਜਾਂ ਮੇਰੀ ਵੈਬਸਾਈਟ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਮੈਂ ਵੈਬਸਾਈਟ ਨੀਚੇ ਲਿੰਕ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਰਿਹਾ ਹਾਂ। ਤੁਸੀਂ ਜਦੋਂ ਮਰਜ਼ੀ ਉੱਥੇ ਆ ਕੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਦੋਸਤੋ ਬਹੁਤ ਬਹੁਤ ਧੰਨਵਾਦ।